Good morning to all. Myself Gurjeet Kaur. Today we are going to learn sound of A. ਬੱਚੇ ਅੱਜ ਅਸੀਂ ਕਰਾਂਗੇ ਸਾਊਂਡ ਆਫ A। ਸਭ ਤੋਂ ਪਹਿਲਾਂ ਆਪਾਂ ਐਟ ਫੈਮਿਲੀ ਵਾਲੇ ਕਰਾਂਗੇ, ਮੀਨਸ ਜਿਨ੍ਹਾਂ ਦੇ ਲਾਸਟ ਤੇ ਐਂਡ ਤੇ ਐਟ ਆਉਂਦਾ ਹੋਵੇਗਾ। ਤੁਹਾਨੂੰ ਇੱਥੇ ਕੁਝ ਲੈਟਰ ਦਿੱਤੇ ਹੋਏ ਹਨ, ਤੁਸੀਂ ਇਹਨਾਂ ਲੈਟਰ ਨੂੰ ਐਟ ਦੇ ਨਾਲ ਜੁਆਇੰਟ ਕਰਕੇ ਇੱਕ ਨਿਊ ਵਰਡ ਬਣਾਉਣਾ ਹੈ। ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ RAT ਰੈਟ, ਇੱਥੇ ਲਿਖਾਂਗੇ RAT rat। next MAT mat, MAT mat। next SAT sat, SAT sat। again next ने AP app, app family वाले CAP cap, CAP cap। next TAP tap। again next ने NAP nap। ਸੋ ਬੱਚੇ ਤੁਸੀਂ ਇਸੇ ਤਰ੍ਹਾਂ ਹੀ ਇਹ ਸਾਊਂਡ ਆਫ ਏ ਆਪਣੀ ਕਾਪੀ ਦੇ ਉੱਪਰ ਕਰਨੇ ਨੇ।